नवे ब्लॉक दे विच तुहाडा जिहड़ा स्वागत आ। अज आपां चले आ गोल्डन टैंपल श्री अमृतसर साहिब हरिमंदर साहिब। वड्डा रोड जांदा अपने जिहड़ा श्री अमृतसर साहिब नूं इह बठिंडेओं आउंदा ते तकरीबन 120 किलोमीटर इत्थों अमृतसर आ। आपां पहुंच गए आ तरन तारण ते इत्थों तकरीबन 25 जिहड़ा 30 किलोमीटर रह गया अमृतसर। रामगढ़िया गेट सामने बनिया होया वा। ਆਪਾਂ ਨਾ ਅੰਮ੍ਰਿਤਸਰ ਪਹੁੰਚ ਗਏ ਹਾਂ ਅਤੇ ਇੱਥੇ ਆਪਾਂ ਬਾਬਾ ਦੀਪ ਸਿੰਘ ਦੀ ਜਿਹੜੀ ਸਰਾਂ ਬਣੀ ਹੋਈ ਹੈ ਅਤੇ ਉੱਥੇ ਆਪਾਂ ਜਿਹੜਾ ਕਮਰਾ ਲਵਾਂਗੇ। ਥੱਲੇ ਸਾਈਕਲ ਸਟੈਂਡ ਬਣਿਆ ਹੋਇਆ ਅਤੇ ਇੱਧਰਲੇ ਪਾਸੇ ਹੈਗਾ ਬਾਬਾ ਦੀਪ ਸਿੰਘ ਨਿਵਾਸ। ਹੁਣ ਅਸੀਂ ਇੱਥੇ ਰੂਮ ਲੈ ਕੇ ਅਤੇ ਆਪਦੇ ਬੈਗ ਬੂਗ ਸਾਂਭਾਂਗੇ, ਫਿਰ ਅਸੀਂ ਜਾਵਾਂਗੇ ਅੰਦਰ। ਇਹ ਬਣੀ ਹੋਈ ਸਰਾਂ 5 ਮੰਜ਼ਲੀ, ਏ ਸੀ ਕਮਰੇ ਵੀ ਮਿਲਦੇ ਤੁਹਾਨੂੰ ਇਹਦੇ ਵਿੱਚ ਅਤੇ ਨੌਨ ਏ ਸੀ ਵੀ। ਗੱਡੀ ਕਰਦੀ ਆਪਾਂ ਪਾਰਕ। ਇਹ ਹੈਗੀ ਆ ਬਾਬਾ ਦੀਪ ਸਿੰਘ ਗੁਰਦੁਆਰਾ ਸਾਹਿਬ ਦੀ ਜਿਹੜੀ ਪਾਰਕਿੰਗ ਆ, ਬਿਲਕੁਲ ਜਿਹੜੀ ਇਹ ਪਾਰਕਿੰਗ ਫਰੀ ਆ। ਉਹ ਆਉਂਦੇ ਸਰਗੁਣ ਅਤੇ ਸਰਗੁਣ ਦੀ ਮੰਮਾ ਅਤੇ ਕਮਲ ਸਰਗੁਣ ਦੀ ਮਾਸੀ। ਅਸੀਂ ਐਂਟਰੀ ਕੀਤੀ ਆ ਗੁਰਦੁਆਰਾ ਅਟਲ ਰਾਏ, ਆ ਜਿਹੜਾ ਇੱਧਰਲੇ ਪਾਸੇ ਦੀ ਜਿਹੜਾ ਇੱਧਰ ਪਾਸੇ ਰਸਤਾ ਵਾ, ਅਤੇ ਕਿਉਂਕਿ ਦੂਜੇ ਰਸਤੇ ਵਿੱਚ ਦੀ ਅਸੀਂ ਆਏ ਨਹੀਂ ਸੀ। ਗੱਡੀ ਸਾਡੀ ਖੜੀ ਆ ਬਾਬਾ ਦੀਪ ਸਿੰਘ ਦੇ ਗੁਰਦੁਆਰਾ ਸਾਹਿਬ ਦੀ ਪਾਰਕਿੰਗ 'ਚ, ਅਤੇ ਇੱਧਰਲੇ ਪਾਸੇ ਜੋੜੇ ਜਮ੍ਹਾਂ ਕਰਾ ਕੇ ਅਤੇ ਫਿਰ ਅਸੀਂ ਜਿਹੜਾ ਦਰਸ਼ਨ ਕਰਾਂਗੇ ਸ਼੍ਰੀ ਹਰਿਮੰਦਰ ਸਾਹਿਬ ਦੇ। ਪਹਿਲਾਂ ਜੋੜੇ ਜਮ੍ਹਾਂ ਕਰਾ ਲਈਏ। ਆ ਨਾਲ ਹੀ ਜੋੜਾ ਘਰ ਬਣਿਆ ਹੋਇਆ ਵਾ, ਦੋ ਗੇਟ ਬਣੇ ਹੋਏ ਧੰਨ ਧੰਨ ਬਾਬਾ ਅਟਲ ਰਾਏ ਸਾਹਿਬ ਜੀ ਦੇ ਗੁਰਦੁਆਰਾ ਸਾਹਿਬ ਦੇ, ਅਤੇ ਨਾਲ ਹੀ ਜਿਹੜਾ ਕੌਲਸਰ ਸਾਹਿਬ ਜਿਹੜਾ ਗੁਰਦੁਆਰਾ ਸਾਹਿਬ ਉਹ ਵੀ ਅੰਦਰ ਆ। ਇੱਥੇ ਮਾਤਾ ਗੰਗਾ ਜੀ ਨਿਵਾਸ ਵੀ ਹੈਗਾ, ਅਤੇ ਮੰਨ ਲਓ ਤੁਸੀਂ ਕਮਰੇ ਵੀ ਲੈ ਸਕਦੇ ਹੋ ਬਾਈ ਇੱਥੇ। ਇੱਧਰ ਸ਼੍ਰੀ ਗੁਰੂ ਹਰਗੋਬਿੰਦ ਜੀ ਨਿਵਾਸ ਮਿਲ ਜਾਣਾ ਸੀ ਕਮਰਾ ਇੱਥੇ ਆਪਾਂ ਨੂੰ, ਹੈ ਨਾ। ਹਾਂ ਪਾ ਲਓ, ਨਾਲ ਪੀਣਾ ਪਾਣੀ ਪੀ ਲਓਗੇ। ਇੱਥੋਂ ਜਲ ਅਸੀਂ ਛਕ ਲਿਆ ਅਤੇ ਹੁਣ ਕਰਾਂਗੇ ਇਸ਼ਨਾਨ। ਇੱਧਰ ਵੀ ਜਿਹੜਾ ਨਵਾਂ ਜੋੜਾ ਘਰ ਬਣ ਗਿਆ ਵਾ। ਇੱਕ ਜੋੜਾ ਘਰ ਤੁਹਾਨੂੰ ਜਿਹੜੇ ਆਸੇ ਪਾਸੇ ਸਾਰੇ ਪਾਸੇ ਮਿਲਣਗੇ ਬਾਈ। ਇੱਥੇ ਗਠੜੀ ਘਰ ਆ ਅਤੇ ਇਹ ਵੀ ਇੱਥੇ ਹੈਗਾ ਵਾ। ਉਹ ਸਾਹਮਣੇ ਲੰਗਰ ਹਾਲ ਆ, ਹੈਂ ਅੰਬ ਦਾ ਦਰਖਤ ਆ ਇਹ। ਆਹ ਹੈਗਾ ਦੀਵਾਨ ਹਾਲ ਮੰਜੀ ਸਾਹਿਬ, ਜਿੱਥੇ ਹੁਕਮਨਾਮਾ ਸਾਹਿਬ ਦੀ ਜਿਹੜੀ ਸੁਬਾਹ ਜਿਹੜੀ ਕਥਾ ਹੁੰਦੀ ਆ। ਫਾਈਨਲੀ ਅਸੀਂ ਪਹੁੰਚ ਗਏ ਹਾਂ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਦੇ ਘਰ। ਪਹਿਲਾਂ ਕਰਾਂਗੇ ਇਸ਼ਨਾਨ, ਫਿਰ ਉਸ ਤੋਂ ਬਾਅਦ ਟੇਕਾਂਗੇ ਮੱਥਾ, ਦਰਸ਼ਨ ਕਰਾਂਗੇ ਗੁਰੂ ਸਾਹਿਬ ਦੇ। ਸਰਗੁਣ ਵੀ ਕਰ ਲਿਆ ਇਸ਼ਨਾਨ ਅਤੇ ਮੈਂ ਵੀ ਕਰ ਲਿਆ ਸਰਗੁਣ। ਹੁਣ ਪਾਉਣ ਲੱਗ ਪਿਆ ਚੋਲਾ। ਕਾਹਦੇ ਗੁੱਸੇ ਆ ਬਾਈ, ਕੀ ਹੋ ਗਿਆ? ਅਸੀਂ ਸਰਗੁਣ ਨੂੰ ਬਣਾਈ ਜਾਂਦੇ ਹਾਂ ਨਿਹੰਗ ਸਿੰਘ, ਇਹ ਗੱਤਕੇ ਵਾਲਾ ਨਿਹੰਗ ਸਿੰਘ ਪਾਉਂਦਾ ਸਰਗੁਣ। ਦੇਖਿਓ ਗੱਤਕੇ ਵਾਲੇ ਜੀ, ਗੱਤਕੇ ਵਾਲੇ ਨਿਹੰਗ ਸਿੰਘ। ਇਸ਼ਨਾਨ ਕਰ ਲਿਆ ਆਪਾਂ ਅਤੇ ਹੁਣ ਚੱਲਾਂਗੇ ਮੱਥਾ ਟੇਕਣ। ਆ ਹੈਗੀ ਆ ਸ਼੍ਰੀ ਦੁੱਖ ਭੰਜਨੀ ਬੇਰ ਸਾਹਿਬ, ਬੇਰੀ ਆ ਜਿਹੜੀ ਜਿੱਥੇ ਦੁੱਖ ਕੱਟੇ ਜਾਂਦੇ ਆ। ਅੱਜ ਸੰਗਤ ਵੀ ਜਿਹੜੀ ਬਹੁਤ ਆਈ ਵੀ ਆ। ਸਰਗੁਣ ਦੇ ਮੰਮਾ ਹੋਣੇ ਹੁਣ ਕਰਨਗੇ ਇਸ਼ਨਾਨ, ਅਸੀਂ ਇਸ਼ਨਾਨ ਕਰਕੇ ਬਈ ਤਿਆਰ ਹੋ ਗਏ ਹਾਂ, ਹੈ ਨਾ ਸਰਗੁਣੇ। ਆ ਉਹੀ ਖੰਭਾ ਲੱਗਾ ਹੋਇਆ ਵਾ ਜਿਹੜਾ ਦਰਬਾਰ ਸਾਹਿਬ 'ਚ ਜਦੋਂ ਪਹਿਲੀ ਵਾਰ ਬਿਜਲੀ ਆਈ ਹੋਈ ਸੀ ਅਤੇ ਉਦੋਂ ਦੇ ਜਿਹੜੇ ਖੰਭਾ ਇੱਥੇ ਮੌਜੂਦ ਆ। ਇਹ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਸ਼ਹੀਦ ਜਗ੍ਹਾ ਜਿਹੜੀ ਆ, ਇੱਥੇ ਵੀ ਗੁਰੂ ਮਹਾਰਾਜ ਜਿਹੜੇ ਪ੍ਰਕਾਸ਼ ਆ।
पानी पीना पानी है आप इतों ना हम जी देग करवाने तो देग करवा के तो फिर आप जरा भोग लवा के फिर आप चलेंगे अगे मत्था टेकन वास्ते पहला टेकेंगे अकाल तख्त साहब। सरगुण तो आके थे की खेडना मैं चिड़ी उडका की काला पीला जकड़ा गुड़ खावे वेल बधावे हुण ना भाई देग नूं भोग भी इधर लवाउण लग पे आ पहला लवाउंदे सी इत्थे हुण इह इधर नवीं जगह बनाती आ गोलियां दे निशान उवें ही आ वेखो आ जी हैगा अकाल तख्त साहब इत्थे पहला नाले दर्शन करावे गुरु साहब दे मत्था टेकेंगे तो आ जी उ जगह वा गोलियां दे निशान भी है जिथे केंद्र संत जरनैल सिंह पिंडरे जोड़े इतने खाने इन्होंने उन्होंने मोर्चा लाया हुआ से अपना आ हैगी संत जरनैल सिंह पिंडरे की जी यादगार जगह बनाई हुई है तो लिखे भी हो बिल्कुल निशान साहब के जोड़े नाल हैगी ਤਿਆਰ ਕੀਤਾ ਨਾ ਪੁੱਤ ਹਨਾ ਹਾਂ ਹਣ ਆਪਾਂ ਸਰਗਨ ਨੂੰ ਤਾਂ ਕੀ ਦਵਾਨ ਚੱਲਿਆ ਖੇਡ ਓਕੇ ਸਰੋਵਰ ਦੀ ਸਫਾਈ ਦਾ ਕੰਮ ਵੀ ਚੱਲੀ ਜਾਂਦਾ ਵਾ ਦਿਖਾਉਣੇ ਪੁੱਤ ਦਿਖਾਉਣੇ ਇੱਥੋਂ ਛਕਦੇ ਹਾਂ ਪ੍ਰਸ਼ਾਦਾ ਆਪਾਂ ਲੰਗਰ ਹਾਲ ਚੋਂ ਰੋਟੀ ਖਾਣੀ ਹੈ ਨਹੀਂ ਬਹੁਤ ਪ੍ਰਸ਼ਾਦਾ ਛਕਾਂਗੇ ਸਰਗਨ ਕਬੂਤਰ ਇਸ਼ਨਾਨ ਕਰਦੇ ਨਾ ਪੁੱਤ ਬਾਰਾਂ ਸਰਗਨ ਫਾਰੇ ਚੱਲੀ ਜਾਂਦੇ ਉਹ ਵੇ ਉਹ ਬੰਦ ਹੋ ਗਏ ਉਹ ਚੱਲ ਪਏ ਥੋੜੇ ਥੋੜੇ ਚੱਲੀ ਜਾਂਦੇ ਆ ਚੱਲ ਪਏ ਹੋਏ इत्थे अपने व्लॉग की समाप्ति आ सो जिहड़े चैनल ते नवे आ चैनल नूं जरूर सबसक्राइब कर लै जो सो कमेंट करके दस्सिया जो वीडियो किवें दी लगी जी सारयां नूं सत श्री अकाल जी।